ਨਿਊਜ਼ 89 ਪੰਜਾਬ ਲੱਕੀ ਨੰਬਰ ਹੈ ਇਹਨਾਂ ਦਾ। ਇਹ ਲੱਕੀ ਰਹਿਣ ਹਮੇਸ਼ਾ, ਇਹ ਨਿਊਜ਼ 89 ਥੋੜ੍ਹੇ ਦਾਇਰੇ ਵਾਸਤੇ ਨਾ ਰਹੇ। ਇਹ ਰਾਜਪੁਰਾ 'ਚ ਹੈ, ਰਾਜਪੁਰਾ ਤੋਂ ਬਾਹਰ ਵੀ ਆਓ। ਔਰ ਮੇਰੀ ਤਮੰਨਾ ਹੈ ਕਿ ਨਿਊਜ਼ 89 ਦਿੱਲੀ ਤੱਕਣ ਵੀ ਦੇਖਿਆ ਜਾਏ। दुनिया भर की ताज़ा अपडेट्स के लिए न्यूज 89 चैनल को अभी सब्सक्राइब करें और क्लिक करें बेल आइकन पर। धन्यवाद। देखो, ये बड़ी साढ़े वास्ते त्रासदी है कि जेड़े लीडर हैं जब उन्होंने वोटा की लोड़ होंगी है तो या उन्होंने कोई अत्याचार होंगे उस टाइम तो उन्होंने बाबा साहब नज़र आ जाते हैं, मगर गणतंत्र दिवस से मेन जोड़ा है वह संविधान लागू होया तो बाबा साहब द्वारा लिखा संविधान लागू होया जिद सारी सुरक्षा होंगी है भारतीय की। तो इस मौके ਝੰਡੇ ਲਹਿਰਾ ਧਾਂਦੇ ਆ, ਉਹ ਵਧੀਆ ਗੱਲ ਵੀ ਹੈ, ਦੇਸ਼ ਦਾ ਝੰਡਾ ਲਹਿਰਾਉਣਾ ਚਾਹੀਦਾ, ਮਗਰ ਜਿਸ ਮਹਾਂਪੁਰਸ਼ ਦੇ ਬਦੌਲਤ ਆ ਸਾਨੂੰ ਇਹ ਅਧਿਕਾਰ ਮਿਲੇ ਆ ਉਹਨਾਂ ਨੂੰ ਉਹ ਭੁੱਲ ਜਾਂਦੇ ਆ। ਇਹ ਬਹੁਤ ਮਾੜੀ ਗੱਲ ਹੈ ਜਿਹੜੇ ਰਾਜਨੀਤਿਕ ਪਾਰਟੀਆਂ ਵਾਸਤੇ ਹੈ ਜੀ। ਮਹਾਰਾਣੀ ਪ੍ਰਨੀਤ ਕੌਰ ਨਾਲ ਇੱਕ ਸਾਈਬਰ ਕ੍ਰਾਈਮ ਹੁੰਦਾ, 12 ਘੰਟੇ ਦੇ ਵਿੱਚ ਉਹ ਦੋਸ਼ੀ ਫੜਿਆ ਜਾਂਦਾ, ਮਗਰ ਸਾਡੇ ਬਾਬਾ ਸਾਹਿਬ ਦਾ, ਸਾਡੇ ਮਹਾਂਪੁਰਸ਼ ਦਾ ਇੱਕ ਅਪਮਾਨ ਹੋਇਆ, ਉਸ ਲਈ ਪੁਲਿਸ ਇੰਨਾ ਢਿੱਲਵੱਠ ਰਵੱਈਆ ਬਣਾ ਰਹੀ ਹੈ, ਉਹ ਦੇਖਦੇ ਹੋਏ ਸਾਨੂੰ ਬੜੀ ਸ਼ੰਕਾ ਹੋ ਰਹੀ ਹੈ ਕਿ ਹੋ ਸਕਦਾ ਇਹਦੇ ਵਿੱਚ ਕਹੀਂ ਨਾ ਕਹੀਂ ਰਾਜਨੀਤਿਕ ਬੰਦਿਆਂ ਦਾ ਹੱਥ ਜ਼ਰੂਰ ਹੈ। ਕੁਛ ਯੂਨੀਅਨ ਦੇ ਮੁਖੀ ਹੈ ਅਤੇ ਅਸੀਂ ਤਾਂ ਬਿਲਕੁਲ ਤਿਆਰ ਹਾਂ, ਅਸੀਂ ਆਪਣੇ ਬਾਪ ਦੇ ਲਈ ਇਹ ਲੜਾਈ ਲੜਨ ਲਈ ਤਿਆਰ ਬੈਠੇ ਹਾਂ, ਚਾਹੇ ਸਾਨੂੰ ਸੱਤਾ ਦੇਰ ਨਾਲ ਲੜਨਾ ਪਏ, ਚਾਹੇ ਵਿਪਕਸ਼ ਨਾਲ ਜਿਹਦੇ ਨਾਲ ਵੀ ਲੜਨਾ ਪਏ, ਅਸੀਂ ਉਹਦੇ ਨਾਲ ਪੂਰਾ ਡਟ ਕੇ ਲੜਾਂਗੇ ਜੀ। ਆਜ ਗਣਤੰਤਰ ਦਿਵਸ ਕੇ ਮੌਕੇ ਪਰ दलित नेता सुखविंदर सुक्की की प्रधानगी में संविधान रचेता बाबा साहेब अंबेडकर चौक में बाबा साहेब की प्रतिमा पर फूल मालाएं पहनाकर उन्हें याद किया गया। इस मौके पर जहां सुखविंदर सुक्की के साथ हर धर्म के लोग मौजूद रहे, वहीं इस मौके पर विशेष तौर पर पहुंचे एडवोकेट राकेश मेहता ने भी बाबा साहेब अम्बेडकर जी को आज के दिन फूलों के हार पहनाकर उन्हें याद किया। इस मौके पर दलित नेता सुखविंदर सुक्की ने न्यूज 89 से बात करते हुए कहा कि जहां आज के दिन पूरे देश में बड़े बड़े समारोह कर गणतंत्र दिवस मनाया जा रहा है, वहीं हमारे संविधान रचेता बाबा साहेब अंबेडकर जी को भी भूलना नहीं चाहिए, क्योंकि यह बाबा साहेब की ही देन है। उन्होंने बीते दिनों बाबा साहेब अम्बेडकर की मूर्ति तोड़ने वाले का अभी तक ना पकड़े जाने पर भी अफसोस जाहिर करते हुए क्या कहा, आइए सुनते हैं। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਪ੍ਰੋਗਰਾਮ ਗਣਤੰਤਰ ਦਿਵਸ ਦਾ ਅਤੇ ਜਿਹੜਾ ਸੰਵਿਧਾਨ ਹੈ ਉਹ 26 ਜਨਵਰੀ 1950 ਦੇ ਵਿੱਚ ਲਾਗੂ ਹੋਇਆ ਤਾ, ਉਸ ਸੰਬੰਧੀ ਅਸੀਂ ਜਿਹੜਾ ਸੰਵਿਧਾਨ ਹੈ ਬਾਬਾ ਸਾਹਿਬ ਅੰਬੇਦਕਰ ਦੁਆਰਾ ਲਿਖਿਆ ਗਿਆ ਸੰਵਿਧਾਨ ਹੈ ਅਤੇ ਉਸ ਮਹਾਂਪੁਰਸ਼ ਨੂੰ ਅਸੀਂ ਸ਼ਰਧਾਂਜਲੀ ਦੇਣ ਲਈ ਆਏ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਸੰਵਿਧਾਨ ਦੇਸ਼ ਨੂੰ ਦਿੱਤਾ ਹੈ। ਜਿਹੜਾ ਪਹਿਲਾਂ ਦੇਖੋ, ਆਜ਼ਾਦੀ ਤੋਂ ਪਹਿਲਾਂ ਜਿਹੜਾ ਰਾਜੇ ਦਾ ਮੁੰਡਾ ਹੀ ਰਾਜਾ ਬਣ ਸਕਦਾ ਤਾ, ਮਗਰ ਸੰਵਿਧਾਨ ਤੋਂ ਬਾਅਦ ਆਉਣ ਤੋਂ ਬਾਅਦ ਇੱਕ ਗਰੀਬ ਦਾ ਬੱਚਾ ਵੀ ਰਾਜਾ ਬਣ ਸਕਦਾ ਅਤੇ ਔਰਤਾਂ ਨੂੰ, ਮੁਸਲਮਾਨ ਸਮਾਜ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਦਿੱਤਾ ਗਿਆ ਅਤੇ ਉਸ ਮਹਾਂਪੁਰਸ਼ ਨੂੰ ਅਸੀਂ ਸ਼ਰਧਾਂਜਲੀ ਦੇਣ ਲਈ ਆਏ ਸੀਗੇ ਜੀ। ਸਾਡੇ ਵਾਸਤੇ ਤ੍ਰਾਸਦੀ ਹੈ ਕਿ ਜਿਹੜੇ ਲੀਡਰ ਹੈ ਜਦੋਂ ਉਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ ਤਾਂ ਜਾਂ ਉਹਨਾਂ 'ਤੇ ਕੋਈ ਅੱਤਿਆਚਾਰ ਹੁੰਦਾ ਉਸ ਟਾਈਮ ਤਾਂ ਉਹਨਾਂ ਨੂੰ ਬਾਬਾ ਸਾਹਿਬ ਨਜ਼ਰ ਆ ਜਾਂਦੇ ਹੈ, ਮਗਰ ਗਣਤੰਤਰ ਦਿਵਸ 'ਤੇ ਮੇਨ ਜਿਹੜਾ ਹੈ ਉਹ ਸੰਵਿਧਾਨ ਲਾਗੂ ਹੋਇਆ ਸੀਗਾ ਅਤੇ ਉਹ ਬਾਬਾ ਸਾਹਿਬ ਦੁਆਰਾ ਲਿਖਿਆ ਸੰਵਿਧਾਨ ਲਾਗੂ ਹੋਇਆ ਸੀਗਾ ਜਿਹਦੇ ਨਾਲ ਸਾਡੀ ਸਾਰੀ ਸੁਰੱਖਿਆ ਹੁੰਦੀ ਹੈ ਭਾਰਤੀਆਂ ਦੀ। ਅਤੇ ਉਹ ਇਸ ਮੌਕੇ ਝੰਡੇ ਲਹਿਰਾ ਧਾਂਦੇ ਆ, ਉਹ ਵਧੀਆ ਗੱਲ ਵੀ ਹੈ, ਦੇਸ਼ ਦਾ ਝੰਡਾ ਲਹਿਰਾਉਣਾ ਚਾਹੀਦਾ, ਮਗਰ ਜਿਸ ਮਹਾਂਪੁਰਸ਼ ਦੇ ਬਦੌਲਤ ਆ ਸਾਨੂੰ ਇਹ ਅਧਿਕਾਰ ਮਿਲੇ ਆ ਉਹਨਾਂ ਨੂੰ ਉਹ ਭੁੱਲ ਜਾਂਦੇ ਆ। ਇਹ ਬਹੁਤ ਮਾੜੀ ਗੱਲ ਹੈ ਜਿਹੜੇ ਰਾਜਨੀਤਿਕ ਪਾਰਟੀਆਂ ਵਾਸਤੇ ਹੈ ਜੀ। ਦੇਖੋ ਸੰਦੀਪ ਜੀ, ਮੈਂ ਤੁਹਾਨੂੰ 6 ਦਸੰਬਰ ਨੂੰ ਵੀ ਜਦੋਂ ਅਸੀਂ ਬਾਬਾ ਸਾਹਿਬ ਦੇ ਬਲੀਦਾਨ ਦਿਵਸ 'ਤੇ ਇੱਕ ਰੈਲੀ ਕੱਢੀ ਸੀ, ਉਸ 'ਤੇ ਵੀ ਅਸੀਂ ਪੂਰਾ ਰੋਸ ਮੁਜ਼ਾਹਰਾ ਕਰਿਆ ਸੀਗਾ। ਅਤੇ ਗੱਲ ਇਵੇਂ, ਦੇਖੋ ਹੁਣ ਪਿੱਛੇ ਇੱਕ ਸਾਡੇ ਦਲਿਤ ਚੇਤਨਾ ਮੰਚ ਦੇ ਸਾਡੇ ਵਿੱਕੀ ਪਰੋਚਾ ਜੀ ਆ, ਬੜੇ ਵਧੀਆ ਲੀਡਰ ਹੈ, ਉਹਨਾਂ ਦੁਆਰਾ ਵੀ ਇਹ ਗੱਲ ਉੱਠੀ ਹੈ ਕਿ ਸੱਤਾ ਧਿਰ 'ਤੇ ਉਹਨਾਂ ਨੇ ਆਰੋਪ ਲਗਾਏ ਹੈ ਕਿ ਇੱਥੇ ਇੱਕ ਫੁਹਾਰਾ ਚੌਂਕ ਬਣਨ ਲੱਗਿਆ ਜਿਸ ਪ੍ਰਤੀ ਇਹ ਬੁੱਤ ਦੇ ਸ਼ਰਾਰਤ ਹੋਈ ਹੈ। ਅਸੀਂ ਉਸ ਸੰਬੰਧ 'ਚ ਇਹ ਕਹਿਣਾ ਚਾਹੇਂਗੇ ਕਿ ਦੇਖੋ, ਜੇ ਕੋਈ ਇਨਕੁਆਇਰੀ ਹੋ ਰਹੀ ਹੈ, ਕਲੀਅਰ ਕਰਨੀ ਹੈ ਕਿ ਸੱਤਾ ਧਿਰ ਨੇ ਕਰਾਇਆ ਜਾਂ ਇਹ ਵਿਪਕਸ਼ ਨੇ ਕਰਾਇਆ, ਮਗਰ ਗੱਲ ਇਹ ਹੈ ਦੇਖੋ, ਜਿਵੇਂ ਪੁਲਿਸ ਦਾ ਜੋ ਰਵੱਈਆ ਹੈ, ਪੁਲਿਸ ਬਿਲਕੁਲ ਇੱਕ ਢਿੱਲ ਮਿੱਠਾ ਰਵੱਈਆ ਅਪਣਾਇਆ ਹੋਇਆ, ਜੇ ਕੋਈ ਵਿਰੋਧੀ ਪਕਸ਼ ਦਾ ਹੱਥ ਹੁੰਦਾ ਤਾਂ ਇਹ ਪੁਲਿਸ ਬਿਲਕੁਲ ਉਹਨਾਂ ਨੂੰ ਫੜ ਕੇ ਅਜੇ ਤੱਕ ਸਲਾਖਾਂ ਦੇ ਪਿੱਛੇ ਕਰ ਦਿੰਦੀ। ਮਹਾਰਾਣੀ ਪ੍ਰਨੀਤ ਕੌਰ ਨਾਲ ਇੱਕ ਸਾਈਬਰ ਕ੍ਰਾਈਮ ਹੁੰਦਾ, 12 ਘੰਟੇ ਦੇ ਵਿੱਚ ਉਹ ਦੋਸ਼ੀ ਫੜਿਆ ਜਾਂਦਾ, ਮਗਰ ਸਾਡੇ ਬਾਬਾ ਸਾਹਿਬ ਦਾ, ਸਾਡੇ ਮਹਾਂਪੁਰਸ਼ ਦਾ ਇੱਕ ਅਪਮਾਨ ਹੋਇਆ, ਉਸ ਲਈ ਪੁਲਿਸ ਇੰਨਾ ਢਿੱਲਵੱਠ ਰਵੱਈਆ ਬਣਾ ਰਹੀ ਹੈ, ਉਹ ਦੇਖਦੇ ਹੋਏ ਸਾਨੂੰ ਬੜੀ ਸ਼ੰਕਾ ਹੋ ਰਹੀ ਹੈ ਕਿ ਹੋ ਸਕਦਾ ਇਹਦੇ ਵਿੱਚ ਕਹੀਂ ਨਾ ਕਹੀਂ ਰਾਜਨੀਤਿਕ ਬੰਦਿਆਂ ਦਾ ਹੱਥ ਜ਼ਰੂਰ ਹੈ।
ਕੋਈ ਕਾਰਵਾਈ ਕਰੋਗੇ ਜਾਂ ਇਸ ਮਾਮਲੇ ਨੂੰ ਅਸੀਂ ਠੰਡੇ ਬਸਤੇ 'ਚ ਸੋਚੀਏ? ਨਹੀਂ ਸੰਦੀਪ ਜੀ, ਜਦੋਂ ਤੱਕ ਅਸੀਂ ਹੈ ਬਾਬਾ ਸਾਹਿਬ ਸਾਡੇ ਕੋਈ ਲੀਡਰ ਜਾਂ ਗੁਰੂ ਨਹੀਂ ਹੈ, ਬਾਬਾ ਸਾਹਿਬ ਸਾਡੇ ਬਾਪ ਹੈ ਅਤੇ ਅਸੀਂ ਇਸ ਲਈ ਪੂਰਾ ਪ੍ਰੋਟੈਕਟ ਕਰਾਂਗੇ, ਪੂਰਾ ਯਤਨ ਕਰਾਂਗੇ ਕਿ ਦੋਸ਼ੀਆਂ ਨੂੰ ਫੜਿਆ ਜਾਏ। ਅਸਲ 'ਚ ਸਾਡੇ ਹੀ ਕੁਛ ਬੰਦੇ ਆ ਜਿਹੜੇ ਸਾਡੇ 'ਤੇ ਆਰੋਪ ਲਗਾਉਣ ਲੱਗ ਜਾਂਦੇ ਆ ਜਦ ਅਸੀਂ ਧਰਨਾ ਮੁਜ਼ਾਹਰਾ ਕਰਦੇ ਹਾਂ ਕਿ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਹਾਂ। ਉਹਨਾਂ ਬੰਦਿਆਂ ਨੂੰ ਅਸੀਂ ਸਾਰਿਆਂ ਨਾਲ ਸੰਪਰਕ ਕਰ ਰਹੇ ਹਾਂ, ਜੇ ਉਹ ਨਹੀਂ ਕਰਨਗੇ ਤਾਂ ਸਾਡੇ ਨਾਲ ਦੇਖੋ ਅੱਜ ਇੱਥੇ ਮੁਸਲਮਾਨ ਸਮਾਜ ਵੀ ਪਹੁੰਚਿਆ, ਕ੍ਰਿਸਚਨ ਸਮਾਜ ਪਹੁੰਚਿਆ, ਸਿੱਖ ਸਮਾਜ ਸਾਰਾ ਇਕੱਠਾ, ਉਹ ਬਾਬਾ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ। ਜੇਕਰ ਉਹਨਾਂ ਦੁਆਰਾ ਕੋਈ ਨਾ ਯਤਨ ਹੁੰਦਾ ਸਾਡੇ ਜਿਹੜੇ ਕੁਛ ਯੂਨੀਅਨ ਦੇ ਮੁਖੀ ਹੈ, ਤਾਂ ਅਸੀਂ ਤਾਂ ਬਿਲਕੁਲ ਤਿਆਰ ਹਾਂ, ਅਸੀਂ ਆਪਣੇ ਬਾਪ ਦੇ ਲਈ ਇਹ ਲੜਾਈ ਲੜਨ ਲਈ ਤਿਆਰ ਬੈਠੇ ਹਾਂ, ਚਾਹੇ ਸਾਨੂੰ ਸੱਤਾ ਧਿਰ ਨਾਲ ਲੜਨਾ ਪਏ, ਚਾਹੇ ਵਿਪਕਸ਼ ਨਾਲ ਜਿਹਦੇ ਨਾਲ ਵੀ ਲੜਨਾ ਪਏ, ਅਸੀਂ ਉਹਦੇ ਨਾਲ ਪੂਰਾ ਡਟ ਕੇ ਲੜਾਂਗੇ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਅੱਜ ਦੇ ਦਿਨ ਸਾਰੇ ਭਾਰਤ ਵਾਸੀਆਂ ਨੂੰ ਬੜਾ ਹਰਸ਼ ਮਹਿਸੂਸ ਹੁੰਦਾ ਹੈ, ਕਿਉਂਕਿ ਅੱਜ ਦੇ ਦਿਨ ਸਾਡੇ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਸੀ ਜੋ 26 ਜਨਵਰੀ 1950 ਨੂੰ ਲਾਗੂ ਹੋਇਆ ਸੀ। ਇਸ ਕਰਕੇ ਮੈਨੂੰ ਇੱਥੇ ਆ ਕੇ ਆਪਣੇ ਸਾਰੇ ਭਾਈਆਂ ਨਾਲ ਆ ਕੇ ਬੜੀ ਖੁਸ਼ੀ ਮਹਿਸੂਸ ਹੋਈ ਹੈ। ਅੱਜ ਹਮਾਰਾ ਯਹਾਂ ਆਨਾ ਇਸ ਲਈ ਹੁਆ ਕਿ ਹਮ ਸਭ ਜਾਣਤੇ ਹੈ ਕਿ ਹਮਾਰਾ ਜੋ ਸੰਵਿਧਾਨ ਹੈ ਹਿੰਦੁਸਤਾਨ ਮੇਂ ਰਹਿਣੇ ਕਾ, ਯਹ ਹਮਾਰੇ ਬਾਬਾ ਭੀਮ ਰਾਵ ਅੰਬੇਡਕਰ ਸਾਹਿਬ ਨੇ ਇਸਕੋ ਬਣਾਇਆ, ਲਿਖਾ ਗਿਆ, ਔਰ ਆਜ ਕੇ ਦਿਨ ਜੋ ਹੈ ਯਹ ਹਮਾਰੇ ਹਿੰਦੁਸਤਾਨ ਮੇਂ ਲਾਗੂ ਕੀਆ ਗਿਆ, ਔਰ ਇਸੀ ਕੇ ਅਨੁਸਾਰ ਹਮਾਰਾ ਦੇਸ਼ ਚਲਤਾ ਹੈ। ਔਰ ਯਹਾਂ ਆਏ ਹਮ ਬਾਬਾ ਭੀਮ ਰਾਵ ਸਾਹਿਬ ਅੰਬੇਡਕਰ ਕੀ ਮੂਰਤੀ ਕੋ ਮਤਲਬ ਫੂਲੋ ਕਾ ਹਾਰ ਚੜ੍ਹਾ ਕਰਕੇ ਹਮੇਂ ਖੁਸ਼ੀ ਹੋਈ, ਹਮ ਖੁਸ਼ੀ ਮਹਿਸੂਸ ਕਰਤੇ ਹੈ ਕਿ ਹਮੇਂ ਇੱਕ ਐਸਾ ਮਹਾਪੁਰਸ਼ ਮਿਲਾ ਥਾ ਜਿਸਨੇ ਹਮੇਂ ਜੀਨੇ ਕਾ ਅਧਿਕਾਰ ਸਿਖਾਇਆ ਹੈ। ਗਣਤੰਤਰ ਦਿਵਸ ਕੇ ਮੌਕੇ ਪਰ ਦਲਿਤ ਨੇਤਾ ਸੁਖਵਿੰਦਰ ਸੁੱਖੀ ਦੁਆਰਾ ਬਾਬਾ ਸਾਹਿਬ ਅੰਬੇਦਕਰ ਚੌਕ ਮੇਂ ਲੱਡੂ ਵੀ ਬਾਂਟੇ ਗਏ। ਰਾਜਪੁਰਾ ਸੇ ਬਿਊਰੋ ਰਿਪੋਰਟ, ਨਿਊਜ਼ 89। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਿਨੂ ਢਿੱਲੋਂ ਤੇ ਤੁਸੀਂ ਦੇਖ ਰਹੇ ਹੋ ਨਿਊਜ਼ 89। ਜੇ ਤੁਸੀਂ ਇਸ ਚੈਨਲ ਨੂੰ ਮਾਣਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ 89। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਗੁਣ ਮਹਿਤਾ ਤੇ ਤੁਸੀਂ ਦੇਖ ਰਹੇ ਹੋ ਨਿਊਜ਼ 89 ਚੈਨਲ। ਲੇਟੈਸਟ ਅਪਡੇਟ ਸਭ ਪਹਿਲੇ ਦੇਖਣੇ ਕੇ ਲਿਏ ਸਬਸਕ੍ਰਾਈਬ ਕਰੇ ਨਿਊਜ਼ 89 ਔਰ ਪ੍ਰੈਸ ਕਰੇ ਬੈਲ ਆਈਕਨ।